ਜਸ ਪੰਜਾਬੀ ਦੇਖਦੇ ਹੋਏ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਪ੍ਰੋਗਰਾਮ ਅੱਜ ਦਾ ਮੁੱਦਾ ਦੇ ਵਿੱਚ। ਮੈਂ ਤੁਹਾਡੀ ਹੋਸਟ ਆਸ਼ਮਿਤਾ ਸਾਰਿਆਂ ਨੂੰ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਇੱਕ ਵਾਰੀ ਫਿਰ ਨਿੱਘੀ ਸਵਾਗਤ ਕਰਦੇ ਹਾਂ। ਯੂਨਾਈਟਿਡ ਸਟੇਟਸ ਦੇ ਵਿੱਚ ਇੱਕ ਬਹੁਤ ਵੱਡੀ ਖਬਰ ਅੱਜ ਹੀ ਬ੍ਰੇਕ ਹੋਈ ਹੈ। ਕਾਫੀ ਚਿਰ ਤੋਂ ਇਸ ਸਟੋਰੀ ਨੂੰ ਲੈ ਕੇ ਬੈਕ ਐਂਡ ਫੋਰਥ ਰਿਪੋਰਟਿੰਗ ਸੁਣਨ ਨੂੰ ਮਿਲ ਰਹੀ ਸੀ, ਬਟ ਅੱਜ ਕਨਫਰਮੇਸ਼ਨ ਆ ਚੁੱਕੀ ਹੈ। ਬਾਈਡਨ ਐਡਮਿਨਿਸਟ੍ਰੇਸ਼ਨ ਨੇ ਅਫੀਸ਼ੀਅਲੀ ਇਹ ਤੈਅ ਕਰ ਲਿਆ ਕਿ ਯੂਨਾਈਟਿਡ ਸਟੇਟਸ ਇੱਕ ਵਾਰੀ ਫਿਰ ਯੂਕਰੇਨ ਨੂੰ ਇਸ ਵਾਰ ਐਫਰਟ ਦੇ ਵਿੱਚ ਸਪੋਰਟ ਕਰੂਗਾ ਇੱਕ ਬਹੁਤ ਵੱਡੇ ਤਰੀਕੇ ਦੇ ਨਾਲ। Abram tanks, M1 Abram tanks ਦੀ ਸਪਲਾਈ ਕੀਤੀ ਜਾਊਗੀ ਯੂਕਰੇਨ ਨੂੰ ਯੂਨਾਈਟਿਡ ਸਟੇਟਸ ਵੱਲੋਂ। Before we get into the details ਇਸ ਸਟੋਰੀ ਨੂੰ ਲੈ ਕੇ ਮੈਂ ਅੱਜ ਵਿਊਅਰਸ ਨੂੰ ਦੱਸਣਾ ਚਾਹੁੰਦੀ ਹਾਂ ਇਸ ਇਨਵੇਜ਼ਨ ਨੂੰ, ਰਸ਼ੀਆ ਦੇ ਯੂਕਰੇਨੀਅਨ ਇਨਵੇਜ਼ਨ ਨੂੰ ਆਲਮੋਸਟ ਸਾਲ ਹੋਣ ਵਾਲਾ ਹੈਗਾ। ਪਿਛਲੇ ਫੈਬਰੂਅਰੀ ਦੇ ਵਿੱਚ ਇਹ ਇਨਵੇਜ਼ਨ ਸ਼ੁਰੂ ਹੋਇਆ ਸੀ। ਕਿੰਨੀ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਜਾਨਾਂ ਜਾ ਚੁੱਕੀਆਂ ਦੋਨੋਂ ਸਾਈਡਸ 'ਤੇ, ਮਿਲੀਟਰੀ ਐਜ਼ ਵੈਲ ਐਜ਼ ਸਿਵਿਲੀਅਨ ਡੈਥਸ। ਐਂਡ ਜੋ ਡਿਸਪਲੇਸਮੈਂਟ ਹੋਈ ਹੈ ਯੂਕਰੇਨੀਅਨ ਸਿਟੀਜ਼ਨਸ ਦੀ, ਇਟ ਇਜ਼ ਵਨ ਆਫ ਦ ਲਾਰਜੈਸਟ ਮਾਡਰਨ ਟਾਈਮਸ ਦੇ ਵਿੱਚ ਕਿਸੇ ਇੱਕ ਕਮਿਊਨਿਟੀ, ਐਥਨੀਸਿਟੀ ਜਾਂ ਕੰਟਰੀ ਦੇ ਸਿਟੀਜ਼ਨਸ ਦੀ ਡਿਸਪਲੇਸਮੈਂਟ। ਇਨਫੈਕਟ ਜਦੋਂ ਇਹ ਜੰਗ ਸ਼ੁਰੂ ਹੋਈ ਸੀ ਪਿਛਲੇ ਸਾਲ, ਕਈ ਲੋਕਾਂ ਦਾ ਇਹ ਵੀ ਡਰ ਸੀਗਾ ਕਿ ਕੀ ਇਹਦੇ ਨਾਲ ਵਰਲਡ ਵਾਰ 3 ਤਾਂ ਨਹੀਂ ਸ਼ੁਰੂ ਹੋਏਗੀ। ਅਫਕੋਰਸ ਰਸ਼ੀਆ ਨੇ ਇਹ ਵੀ ਧਮਕੀਆਂ ਦਿੱਤੀਆਂ ਕਿ ਅਸੀਂ ਨਿਊਕਲੀਅਰ ਵਾਰਫੇਅਰ ਨੂੰ ਵੀ ਇਸਤੇਮਾਲ ਕਰ ਸਕਦੇ ਹਾਂ। ਐਂਡ ਕਈ ਐਕਸਪਰਟਸ ਨੇ ਇਹ ਵੀ ਕਿਹਾ ਕਿ ਇਹ ਜੰਗ ਰਸ਼ੀਆ ਅਤੇ ਯੂਕਰੇਨ ਦੇ ਵਿੱਚ ਭਾਵੇਂ ਇਸ ਵੇਲੇ ਗਰਾਊਂਡ ਲੈਵਲ 'ਤੇ ਪਲੇ ਆਊਟ ਜ਼ਰੂਰ ਹੋ ਰਹੀ ਹੈ, ਲੇਕਿਨ ਇਹ ਜੰਗ ਅਸਲੀਅਤ ਦੇ ਵਿੱਚ ਰਸ਼ੀਆ ਵਰਸਸ ਵੈਸਟਰਨ ਐਲਾਈਜ਼ ਦੇ ਵਿੱਚ ਹੈਗੀ, ਇਨਕਲੂਡਿੰਗ ਐਟ ਦ ਫੋਰਫਰੰਟ ਦ ਯੂਨਾਈਟਿਡ ਸਟੇਟਸ ਅਤੇ ਯੂਰਪ ਦੇ ਵੱਖ-ਵੱਖ ਮੁਲਕਾਂ ਦੇ ਵਿੱਚ। ਅਫਕੋਰਸ ਰਸ਼ੀਆ ਨੂੰ ਸਪੋਰਟ ਵੀ ਕਾਫੀ ਮੁਲਕਾਂ ਤੋਂ ਮਿਲ ਰਹੀ ਹੈ। ਐਂਡ ਕਈ ਇਹੋ ਜਿਹੇ ਵੀ ਮੁਲਕ ਹਨ ਜਿਨ੍ਹਾਂ ਨੇ ਇੱਕ ਨਿਊਟਰਲ ਸਟੈਂਸ ਅਪਣਾਇਆ ਹੈ। ਬਟ ਅਫਕੋਰਸ ਇਸ ਵਾਰ ਦੇ ਵਿੱਚ, ਜਿਹਦੇ ਵਿੱਚ ਵਨਸ ਅਗੇਨ ਇੰਨੀ ਐਟਰੋਸਿਟੀਜ਼, ਇੰਨੀ ਜ਼ਿਆਦਾ ਡੈਥ ਅਤੇ ਡਿਸਪਲੇਸਮੈਂਟ ਹੋ ਰਹੀ ਹੈ, ਉਹਦੇ ਵਿੱਚ ਇੱਕ ਨਿਊਟਰਲ ਸਟਾਂਸ ਵੀ ਇੱਕ ਕਿਸਮ ਦੀ ਰਸ਼ੀਅਨ ਸਪੋਰਟ ਦਾ ਸਟਾਂਸ ਬਣ ਜਾਂਦਾ ਹੈ। ਅਸੀਂ ਰੀਸੈਂਟਲੀ ਤੁਹਾਡੇ ਨਾਲ ਯੂਕਰੇਨ ਤੋਂ ਕੁਝ ਲੋਕਾਂ ਦੀ ਗੱਲ ਕਰਾਈ, ਯੂਕਰੇਨੀਅਨ ਸਿਟੀਜ਼ਨਸ ਅਤੇ ਜੋ ਕਰੰਟਲੀ ਯੂਕਰੇਨ ਵਿੱਚ ਰਹਿ ਰਹੇ ਉਹਨਾਂ ਦੇ ਨਾਲ ਤੁਹਾਡੀ ਗੱਲ ਕਰਾਈ। ਬਟ ਅੱਜ ਇੱਕ ਮਿਲੀਟਰੀ ਅਤੇ ਜੀਓ ਪੋਲੀਟੀਕਲ ਤੌਰ 'ਤੇ ਇਸ ਵਾਰ ਐਫਰਟਸ ਦੇ ਵਿੱਚ ਕੀ ਕੁਝ ਅਪਡੇਟਸ ਹਨ ਉਹਨਾਂ ਦੀ ਗੱਲ ਕਰਾਂਗੇ। ਸੋ ਵਨਸ ਅਗੇਨ Abram tanks, and in tanks ਨੂੰ ਲੈ ਕੇ ਕਾਫੀ ਬੈਕ ਐਂਡ ਫੋਰਥ ਚਰਚਾ ਹੋ ਰਹੀ ਸੀ ਯੂਨਾਈਟਿਡ ਸਟੇਟਸ ਅਤੇ ਯੂਰਪ ਦੇ ਵੱਖ-ਵੱਖ ਮੁਲਕਾਂ ਦੇ ਵਿੱਚ। ਪੋਲੈਂਡ ਨੇ ਅਫੀਸ਼ੀਅਲੀ ਰਿਕੁਐਸਟ ਕੀਤਾ ਕਿ ਸਾਡੇ ਥਰੂ ਟੈਂਕਸ ਸਪਲਾਈ ਕੀਤੇ ਜਾਣੇ ਚਾਹੀਦੇ ਯੂਕਰੇਨ ਨੂੰ ਇਸ ਵਾਰ ਦੇ ਵਿੱਚ। ਐਂਡ ਆਈ ਨੀਡ ਟੂ ਸੇ ਹੀਅਰ ਕਿ ਯੂਨਾਈਟਿਡ ਸਟੇਟਸ ਦੀ ਜੋ ਰੀਸੈਂਟ ਵਾਰਫੇਅਰ ਟ੍ਰੈਂਡ ਰਿਹਾ ਹੈ, that's been precise at a small scale warfare. Think of drones, unmanned drones. Think of precision strikes, military strikes. छोटे level ਦਾ warfare लेकिन precision ਦੇ ਨਾਲ ਰਿਹਾ ਹੈ, ਜਿਸ ਤਰ੍ਹਾਂ ਅਸੀਂ ਵੇਖਿਆ ਅਫਗਾਨਿਸਤਾਨ ਦੇ ਵਿੱਚ, ਇਰਾਕ ਦੇ ਵਿੱਚ, ਇਹੋ ਜਿਹੇ ਮੁਲਕਾਂ ਦੇ ਵਿੱਚ। ਬਟ ਹੁਣ ਜੋ ਇਹ ਟੈਂਕਸ ਅਤੇ ਹੁਣ ਜੋ ਮਿਲੀਟਰੀ ਸਪੋਰਟ ਯੂਕਰੇਨ ਨੂੰ ਦਿੱਤੀ ਜਾ ਰਹੀ ਹੈ, ਇਹਦੇ ਕਰਕੇ ਫੋਰ ਐਗਜ਼ਾਮਪਲ ਜੋ ਯੂਨਾਈਟਿਡ ਸਟੇਟਸ ਦੀ ਆਰਟਿਲਰੀ ਹੈਗੀ, ਜੋ ਐਮਿਊਨੀਸ਼ਨ ਬਣਾਉਂਦੀ ਹੈ, ਉਹਨਾਂ ਦੀ ਪ੍ਰੋਡਕਸ਼ਨ ਕਿੰਨੇ ਹੰਡਰਡਸ ਗੁਣਾ ਵੱਧ ਗਈ ਹੈ। ਇਨਫੈਕਟ US ਆਰਟਿਲਰੀ ਦੀ ਪ੍ਰੋਡਕਸ਼ਨ ਇੰਨੇ ਹਾਈ ਲੈਵਲ 'ਤੇ ਕੋਰੀਅਨ ਵਾਰ ਤੱਕ ਤੋਂ ਨਹੀਂ ਵੇਖੀ ਗਈ। ਐਂਡ ਇਹ ਜੋ ਟੈਂਕਸ ਹਨ, ਯੂਕਰੇਨ ਕਿੰਨੇ ਚਿਰ ਤੋਂ ਰਿਕੁਐਸਟ ਕਰ ਰਿਹਾ ਹੈ ਕਿ ਇਸ ਜੰਗ ਦੇ ਵਿੱਚ ਸਾਡਾ ਜੋ ਵਾਰਫੇਅਰ ਦਾ ਪੈਟਰਨ ਹੈਗਾ ਉਹ ਗਰਾਊਂਡ ਫਾਈਟਿੰਗ ਹੈਗੀ, ਉਹ ਪ੍ਰੈਸੀਜਨ ਸਟ੍ਰਾਈਕਸ ਨਹੀਂ, ਬਟ ਉਹ ਮੈਨ ਔਨ ਮੈਨ, ਟੈਂਕਸ, ਬੰਦੂਕਾਂ, ਐਮਿਊਨੀਸ਼ਨ ਦੇ ਨਾਲ ਅਸੀਂ ਇਹ ਲੜਾਈ ਲੜ ਰਹੇ ਹਾਂ। ਸਾਨੂੰ ਇਹੋ ਜਿਹੀ ਸਪੋਰਟ ਚਾਹੀਦੀ ਹੈ। ਜਰਮਨੀ ਅਤੇ ਯੂਨਾਈਟਿਡ ਸਟੇਟਸ ਦੇ ਵਿੱਚ ਬੈਕ ਐਂਡ ਫੋਰਥ ਕਾਫੀ ਚਿਰ ਤੋਂ ਚੱਲ ਰਿਹਾ ਸੀ ਇਨ ਟੈਂਕਸ ਨੂੰ ਲੈ ਕੇ। ਐਂਡ ਜਰਮਨੀ ਇਹ ਵੇਖ ਰਿਹਾ ਹੈ, ਖਾਸ ਕਰਕੇ ਜਿਸ ਤਰ੍ਹਾਂ ਯੂਨਾਈਟਿਡ ਸਟੇਟਸ ਦੇ ਵਿੱਚ ਰਿਪਬਲਿਕਨ ਮੈਜੋਰਿਟੀ ਇਸ ਨਵੀਂ ਕਾਂਗਰਸ ਦੇ ਵਿੱਚ ਆਈ ਹੈ, ਅਗਰ ਯੂਨਾਈਟਿਡ ਸਟੇਟਸ ਦੀ ਸਪੋਰਟ ਡਾਇਲ ਬੈਕ ਹੁੰਦੀ ਹੈ, ਅਗਰ ਯੂਨਾਈਟਿਡ ਸਟੇਟਸ ਪਿੱਛੇ ਹਟਦਾ ਹੈ ਆਪ ਦੀ ਕਮਿਟਮੈਂਟ ਤੋਂ ਯੂਕਰੇਨ ਨੂੰ ਸਪੋਰਟ ਕਰਨ ਦੇ ਲਈ, ਯੂਰਪ ਦੇ ਵੱਖ-ਵੱਖ ਮੁਲਕਾਂ ਨੂੰ ਸਟੈਪ ਅਪ ਕਰਨਾ ਪੈਣਾ। ਬਿਕੋਜ਼ ਵਨਸ ਅਗੇਨ ਸਭ ਤੋਂ ਜ਼ਿਆਦਾ ਖਤਰਾ ਉਨ੍ਹੀਂ ਮੁਲਕਾਂ ਨੂੰ ਹੈਗਾ, ਖਾਸ ਕਰਕੇ ਜੋ ਬਾਰਡਰ ਕਰਦੇ ਯੂਕਰੇਨ ਅਤੇ ਈਸਟਰਨ ਯੂਰਪ ਨੂੰ। ਸੋ ਜਰਮਨੀ ਅਤੇ ਯੂਨਾਈਟਿਡ ਸਟੇਟਸ ਇੱਕ ਬਹੁਤ ਵੱਡੇ ਡਿਪਲੋਮੈਟਿਕ ਲੌਗ ਜੈਮ ਵਿੱਚ ਸੀਗੇ
ਜਿਹਨੂੰ ਅੱਜ ਸਵੇਰੇ ਹੀ ਓਵਰਕਮ ਕੀਤਾ ਗਿਆ। ਪਹਿਲੇ ਜਰਮਨੀ ਚਾਂਸਲਰ ਓਲਾਫ ਸ਼ਲੌਸ ਵੱਲੋਂ ਅਨਾਊਂਸਮੈਂਟ ਆਈ ਕਿ ਜਰਮਨੀ ਆਪਣਾ ਇਕੁਇਵਲੈਂਟ ਜੋ ਉਹਨਾਂ ਦੇ ਟੈਂਕਸ ਹੈਗੇ ਉਹ ਸਪਲਾਈ ਕਰਨਗੇ, ਤੇ ਉਸ ਤੋਂ ਬਾਅਦ ਹੀ ਪ੍ਰੈਜ਼ੀਡੈਂਟ ਬਾਈਡਨ ਦੀ ਅੱਜ ਦੁਪਹਿਰੇ ਐਡਰੈਸ ਦੇ ਵਿੱਚ ਉਹਨਾਂ ਨੇ ਕਨਫਰਮ ਕੀਤਾ ਕਿ ਯੂਨਾਈਟਿਡ ਸਟੇਟਸ ਵੀ 31 ਇਨ ਫੈਕਟ M1 ਏਬਰਮ ਟੈਂਕਸ ਨੂੰ ਸਪਲਾਈ ਕਰਨਗੇ। ਐਂਡ ਵਾਂਸ ਅਗੇਨ ਇਹਨਾਂ ਦੀ ਕੀਮਤ roughly $400 million ਦੇ ਲਗਭਗ ਆਉਂਦੀ ਹੈ just the tanks. So ਭਾਵੇਂ ਸਪੋਰਟ ਕਹਿਣ ਦੇ ਵਿੱਚ ਤਾਂ ਜਦੋਂ ਤੁਸੀਂ ਗੱਲ ਕਰਦੇ ਹੋ ਇਟ ਸਾਊਂਡਸ ਰੀਅਲੀ ਗੁੱਡ, ਬਟ ਯੂਕਰੇਨ ਦੇ ਵਿੱਚ ਖਾਸ ਕਰਕੇ ਜਿੱਥੇ ਮਿਲੀਟਰੀ ਐਜ਼ ਵੈਲ ਐਜ਼ ਮੋਨੀਟਰੀ ਸਪੋਰਟ ਵੱਖ-ਵੱਖ ਮੁਲਕਾਂ ਤੋਂ ਔਨਗੋਇੰਗ ਹੈਗੀ ਇਸ ਵਾਰ ਐਫਰਟ ਨੂੰ ਅੱਗੇ ਵਧਾਉਣ ਲਈ, ਉੱਥੇ ਹੁਣ ਕਰਪਸ਼ਨ ਦੇ ਵੀ ਐਲੀਗੇਸ਼ਨਸ ਬਹੁਤ ਵੱਡੇ ਲੈਵਲ 'ਤੇ ਪਾਏ ਜਾ ਰਹੇ। ਇਨਫੈਕਟ ਤੁਸੀਂ ਬਾਕੀ ਹੈਡਲਾਈਨਸ ਵਿੱਚ ਵੇਖ ਸਕਦੇ ਹੋ ਕਿ ਪ੍ਰੈਜ਼ੀਡੈਂਟ ਵਲਾਡੀਮੀਰ ਜ਼ੈਲੈਂਸਕੀ ਨੇ ਆਪਣੀ ਆਪ ਦੀ ਕੈਬਨਿਟ ਵਿੱਚੋਂ ਕਿੰਨੇ ਹੀ ਟੌਪ ਅਫੀਸ਼ੀਅਲਸ ਨੂੰ ਫਾਇਰ ਕੀਤਾ। ਐਂਡ ਥੀਜ਼ ਐਲੀਗੇਸ਼ਨਸ ਆਰ bizarre, right? Like ਸੁਣ ਕੇ ਹੈਰਾਨੀ ਹੁੰਦੀ ਹੈ। some officials were accused ਜੋ ਕਿ ਜ਼ੈਲੈਂਸਕੀ ਦੇ ਆਪ ਦੀ ਕੈਬਨਿਟ ਦੇ ਵਿੱਚ ਬਹੁਤ ਹਾਈ ਲੈਵਲ ਦੀ ਪੋਸਟਸ ਰੱਖਦੇ, ਉਹਨਾਂ ਉੱਤੇ ਇਹ ਐਕਿਊਜ਼ੇਸ਼ਨਸ ਦਿੱਤੀਆਂ ਕਿ ਉਹ ਸਪੇਨ ਅਤੇ ਪੈਰਿਸ ਦੇ ਵਿੱਚ ਵੇਕੇਸ਼ਨ ਕਰ ਰਹੇ ਸੀ, ਉਹਨਾਂ ਨੇ ਮਿਸਯੂਜ਼ ਆਫ ਫੰਡਸ ਕੀਤਾ, ਜੋ ਮਿਲੀਟਰੀ ਫॉर ਐਗਜ਼ਾਮਪਲ ਮਿਲੀਟਰੀ ਨੂੰ ਖਾਣਾ ਪ੍ਰੋਵਾਈਡ ਕੀਤਾ ਜਾਂਦਾ ਉਹਦੇ ਲਈ ਵਾਧੂ ਬਿਲਿੰਗ ਕੀਤੀ ਗਈ। ਸੋ ਇਹੋ ਜਿਹੇ ਕਰਪਸ਼ਨ ਚਾਰਜਸ ਹੋ ਰਹੇ ਨੇ। ਆਫ ਕੋਰਸ ਜ਼ੈਲੈਂਸਕੀ ਜਿਹਨੂੰ ਇਸ ਵੇਲੇ ਵੈਸਟਰਨ ਮੁਲਕਾਂ ਦੀ ਸਪੋਰਟ ਬਹੁਤ ਬੁਰੀ ਤਰ੍ਹਾਂ ਚਾਹੀਦੀ ਹੈ, ਇਜ਼ ਡੂਇੰਗ ਐਨੀਥਿੰਗ ਐਂਡ ਐਵਰੀਥਿੰਗ ਇਹ ਪ੍ਰੂਵ ਕਰਨ ਲਈ, ਦਿਖਾਉਣ ਲਈ ਕਿ ਕਰਪਸ਼ਨ ਬਿਲਕੁਲ ਵੀ ਟੋਲਰੇਟਡ ਨਹੀਂ ਹੈਗੀ। ਉਹ ਇੰਡੀਵਿਜੂਅਲਸ ਜੋ ਇਹੋ ਜਿਹੇ ਬਿਹੇਵੀਅਰ ਕਰਦੇ ਆ ਉਹਨਾਂ ਦੇ ਲਈ ਕੋਈ ਵੀ ਜਗ੍ਹਾ ਇਸ ਐਡਮਿਨਿਸਟ੍ਰੇਸ਼ਨ ਦੇ ਵਿੱਚ ਨਹੀਂ ਹੈ ਇਸ ਵੇਲੇ। ਇਨਫੈਕਟ ਜ਼ੈਲੈਂਸਕੀ ਨੇ ਇਹ ਮਤਾ ਪਾਸ ਰੀਸੈਂਟਲੀ ਕੀਤਾ ਕਿ ਕੋਈ ਵੀ ਗਵਰਨਮੈਂਟ ਦੇ ਅਫੀਸ਼ੀਅਲਸ ਮੁਲਕ ਨੂੰ ਛੱਡ ਕੇ ਨਹੀਂ ਜਾ ਸਕਦੇ, ਜਿਸ ਤਰ੍ਹਾਂ ਕੁਝ ਐਕਿਊਜ਼ੇਸ਼ਨਸ ਵਿਕੇਸ਼ਨ ਸਪੇਨ ਅਤੇ ਪੈਰਿਸ ਦੀ ਕੀਤੀਆਂ ਗਈਆਂ ਸੀ। ਹੀ ਸੈਡ ਦੈਟ no one will be leaving the country until this war is going on. ਐਂਡ ਜਿੱਥੇ ਮੁਲਕ ਦੀ ਗੱਲ ਆਉਂਦੀ ਹੈ, once again ਜ਼ੈਲੈਂਸਕੀ ਅਤੇ ਯੂਰਪ ਦੇ ਮੁਲਕਾਂ ਨੂੰ ਇਸ ਚੀਜ਼ ਦਾ ਬਹੁਤ ਵੱਡਾ ਇਸ ਵੇਲੇ ਡਰ ਹੈ ਕਿ US ਅਤੇ ਯੂਨਾਈਟਿਡ ਸਟੇਟਸ ਦੀ ਰਿਪਬਲਿਕਨ ਸਾਈਡ, ਭਾਵੇਂ ਉਹ ਵੋਟਰਸ ਹੋਣ ਜਾਂ ਇਲੈਕਟਿਡ ਅਫੀਸ਼ੀਅਲਸ ਹੋਣ, ਉਹਨਾਂ ਦੇ ਵਿੱਚ ਸਪੋਰਟ ਇਸ ਵਾਰ ਲਈ ਘੱਟ ਰਹੀ ਹੈ। ਐਂਡ ਦੈਟਸ ਨੈਚੁਰਲ, ਰਾਈਟ? ਜਦੋਂ ਵੀ ਇਹੋ ਜਿਹੇ ਕੌਨਫਲਿਕਟਸ ਜਿੰਨੇ ਜ਼ਿਆਦਾ ਲੰਬੇ ਇਹ ਖਿੱਚਦੇ ਆ, ਉਨੇ ਜ਼ਿਆਦਾ ਲੋਕੀ ਥੱਕ ਕੇ ਕਹਿੰਦੇ ਆ ਕਿ ਯਾਰ ਇਹ ਤਾਂ ਖਤਮ ਹੀ ਨਹੀਂ ਹੋਣੀ। ਐਂਡ ਰਿਪਬਲਿਕਨਸ ਖਾਸ ਕਰਕੇ ਟ੍ਰੈਡੀਸ਼ਨਲੀ ਦ ਪਾਰਟੀ ਆਫ ਫਿਸਕਲ ਕੰਜ਼ਰਵੇਟਿਜ਼ਮ, ਖਰਚਿਆਂ ਨੂੰ ਘੱਟ ਰੱਖਣ ਵਾਲੀ ਪਾਰਟੀ, ਹੁਣ ਇਹ ਕਹਿ ਰਹੀ ਹੈ ਕਿ ਭਾਵੇਂ ਅਸੀਂ ਜ਼ੈਲੈਂਸਕੀ ਦੇ ਨਾਲ ਖੜੇ ਹਾਂ, ਉਹਦੇ ਵਿੱਚ ਅਸੀਂ ਬਲੀਫ ਰੱਖਦੇ ਹਾਂ, ਬਲੀਵ ਕਰਦੇ ਹਾਂ ਕਿ ਇਹ ਬੰਦਾ ਵਧੀਆ ਲੀਡਰ ਹੈਗਾ, ਬਟ ਏਡ ਜਿਸ ਲੈਵਲ 'ਤੇ ਦਿੱਤੀ ਜਾ ਰਹੀ ਹੈ, ਭਾਵੇਂ ਉਹ ਪੈਸੇ ਦੀ ਹੋਵੇ ਜਾਂ ਮਿਲੀਟਰੀ ਇਕੁਇਪਮੈਂਟ ਦੀ ਹੋਵੇ, ਟੈਂਕਸ ਦੀ ਹੋਵੇ ਐਟਸੈਟਰਾ, ਇਸ ਚੀਜ਼ ਉੱਤੇ ਰਿਪਬਲਿਕਨਸ ਪਿੱਛੇ ਹਟ ਰਹੇ ਹੈ। ਐਂਡ ਜੋ ਰੀਸੈਂਟ ਰਿਪਬਲਿਕਨ ਪਾਰਟੀ ਦੇ ਵਿੱਚ, ਕਾਂਗਰਸ ਦੇ ਵਿੱਚ ਡਰਾਮਾ ਅਨਫੋਲਡ ਹੋਇਆ, ਕੈਵਿਨ ਮੈਕਾਰਥੀ ਨਿਊਲੀ ਇਲੈਕਟਡ ਸਪੀਕਰ ਆਫ ਦ ਹਾਊਸ, ਉਹਦੀ ਅਪਾਇੰਟਮੈਂਟ ਦੇ ਨਾਲ ਲੋਕਾਂ ਨੂੰ ਹੁਣ ਇਹ ਵੀ ਕੰਸਰਨ ਹੈਗਾ ਕਿ GOP ਰਿਪਬਲਿਕਨ ਪਾਰਟੀ ਦੇ ਜੋ ਵਿੱਚ ਇਨ ਫਾਈਟਿੰਗ ਹੈਗੀ, ਉਹਦੇ ਕਰਕੇ ਯੂਕਰੇਨ ਦੀ ਵਾਰ ਐਫਰਟਸ 'ਤੇ ਵੀ ਇੰਪੈਕਟ ਪੈ ਸਕਦਾ ਹੈ। ਇਨਫੈਕਟ ਅਗਰ GOP ਇੱਕ ਦੂਜੇ ਨਾਲ ਨਹੀਂ ਐਗਰੀ ਕਰ ਸਕਦੀ ਕਿ ਸਪੀਕਰ ਕੌਣ, ਉਹਨਾਂ ਦਾ ਲੀਡਰ ਕੌਣ ਹੋਊਗਾ ਕਾਂਗਰਸ ਦੇ ਵਿੱਚ, how will they agree on supporting this war effort? So once again, a lot of stuff to discuss today, and ਅਸੀਂ ਇਸ ਮੁੱਦੇ ਦੇ ਵਿੱਚ ਤੁਹਾਨੂੰ ਹੁਣ ਇੱਕ ਕੰਜ਼ਰਵੇਟਿਵ ਗੈਸਟ ਦੇ ਨਾਲ ਗੱਲ ਕਰਾਵਾਂਗੇ, ਜੋ ਕਿ ਸਾਡੇ ਨਾਲ ਥੋੜ੍ਹੇ ਜਿਹਾ ਉਹ ਪਰਸਪੈਕਟਿਵ ਸ਼ੇਅਰ ਕਰਨਗੇ ਜੋ ਕਿ ਰਿਪਬਲਿਕਨ ਪਾਰਟੀ ਦੇ ਵਿੱਚ ਮਹਿਸੂਸ ਹੋ ਰਿਹਾ, ਜੋ ਕਿ ਕੰਜ਼ਰਵੇਟਿਵ ਜੋ ਲੋਕੀ ਹਨ, ਭਾਵੇਂ ਉਹ ਫਿਸਕਲੀ ਕੰਜ਼ਰਵੇਟਿਵ ਹੋਣ ਜਾਂ ਯੂਨਾਈਟਿਡ ਸਟੇਟਸ ਦੀ ਜੋ ਮਿਲੀਟਰੀ ਇੰਟਰਨੈਸ਼ਨਲ ਇੰਗੇਜਮੈਂਟਸ ਹਨ ਉਸ ਤੌਰ ਤੋਂ ਕੰਜ਼ਰਵੇਟਿਵ ਹੋਣ, ਉਹਨਾਂ ਦੇ ਵਿੱਚ ਵਿਚਾਲੇ ਕਿਸ ਤਰ੍ਹਾਂ ਦੀ ਆਰਗੂਮੈਂਟਸ ਅਤੇ ਕਨਵਰਸੇਸ਼ਨਸ ਇਸ ਯੂਕਰੇਨ ਵਾਰ ਐਫਰਟ ਨੂੰ ਲੈ ਕੇ ਹੋ ਰਹੀਆਂ। ਕੱਲ੍ਹ ਇਸੇ ਤਰ੍ਹਾਂ ਜਾਰੀ ਰਹੇਗੀ, ਤੁਸੀਂ ਵੀ ਸਾਡੇ ਨਾਲ ਜੁੜੇ ਰਹੋ। ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ। ਜਿਸ ਤਰ੍ਹਾਂ ਤੁਹਾਨੂੰ ਦੱਸਿਆ ਹੈ, ਵੱਡੀ ਖਬਰ ਜੋ ਕਿ ਅੱਜ ਸਵੇਰੇ ਹੀ ਬ੍ਰੇਕ ਹੋਈ ਹੈ ਕਿ ਯੂਨਾਈਟਿਡ ਸਟੇਟਸ ਅਫੀਸ਼ੀਅਲ ਤੌਰ 'ਤੇ ਯੂਕਰੇਨ ਨੂੰ ਇਸ ਵਾਰ ਐਫਰਟ ਦੇ ਵਿੱਚ
Abram tanks supply karooga. In fact, with a cost of about $400 million, this new commitment in na कि सिर्फ United States ਵੱਲੋਂ but Western allies ਦੇ ਨਾਲ ਕੀਤੀ ਜਾ ਰਹੀ, ਜਿਸ ਤਰ੍ਹਾਂ ਤੁਹਾਨੂੰ ਦੱਸ ਰਹੇ ਸੀ ਕਿ ਜਰਮਨੀ ਨੇ ਵੀ ਅੱਜ ਸਵੇਰੇ ਅਨਾਉਂਸ ਕੀਤਾ ਕਿ ਉਹਨਾਂ ਦੇ ਵੱਲੋਂ ਵੀ ਟੈਂਕਸ ਦਿੱਤੇ ਜਾਣਗੇ to help in the ground warfare effort for Ukraine. ਅੱਜ ਅਸੀਂ ਥੋੜਾ ਜਿਹਾ ਕੰਜ਼ਰਵੇਟਿਵ ਐਂਗਲ ਇਸ ਸਟੋਰੀ ਨੂੰ ਲੈ ਕੇ ਤੁਹਾਡੇ ਨਾਲ ਪੇਸ਼ ਕਰ ਰਹੇ ਹਾਂ because of course ਜਿੱਥੇ ਇਹ ongoing support ਇਸ war ਦੀ ਅਤੇ military aid, financial aid United States ਵੱਲੋਂ ਦਿੱਤੀ ਜਾ ਰਹੀ ਹੈ ਯੂਕਰੇਨ ਨੂੰ, ਉਹਦੇ ਵਿੱਚ ਕੁਝ ਹੁਣ ਸਵਾਲ ਉੱਠ ਰਹੇ ਹੈ, ਭਾਵੇਂ ਉਹ ਜ਼ੈਲੈਂਸਕੀ ਦੀ ਐਡਮਿਨਿਸਟ੍ਰੇਸ਼ਨ ਵਿੱਚ ਕਰਪਸ਼ਨ ਦੇ ਸਵਾਲ ਹੋਣ ਜਾਂ ਰਿਪਬਲਿਕਨ ਪਾਰਟੀ ਦੇ ਵਿੱਚ ongoing support ਇਸ war ਲਈ ਉਹਨਾਂ ਦੇ ਸਵਾਲ ਹੋਣ। ਸੋ ਸਾਡੇ ਨਾਲ ਜੁੜੇ ਹਨ ਸਾਡੀ ਆਪਣੀ ਕਮਿਊਨਿਟੀ ਤੋਂ ਇੱਕ staunch Republican joining us from Washington DC, ਜਸਦੀਪ ਸਿੰਘ ਜੈਸੀ ਜੀ of 6 of America। ਸਭ ਤੋਂ ਪਹਿਲੇ ਜਸਦੀਪ ਜੀ ਤੁਹਾਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ, ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। So good to have you, Jasdeep ji. As always, ਸਾਡੇ ਨਾਲ ਇੱਕ ਉਹ perspective share ਕਰਦੇ ਹੋ ਜੋ ਕਿ ਰਿਪਬਲਿਕਨ ਅਤੇ ਟ੍ਰੈਡੀਸ਼ਨਲੀ ਕੰਜ਼ਰਵੇਟਿਵ ਵੈਲਿਊਜ਼ ਨੂੰ ਕਿਸੇ ਵੀ ਮੁੱਦੇ ਨਾਲ ਜੋੜ ਕੇ ਸਾਡੇ ਵਿਊਅਰਸ ਨੂੰ ਇੱਕ ਦੂਜਾ ਨਜ਼ਰੀਆ ਦਿਖਾਉਂਦਾ ਹੈ। ਸੋ ਆਮ ਗਲੈਡ ਕਿ ਤੁਸੀਂ ਅੱਜ ਵੀ ਇਸ ਮੁੱਦੇ ਨੂੰ ਲੈ ਕੇ ਸਾਡੇ ਨਾਲ ਜੁੜੇ ਹੋ ਬਿਕੋਜ਼ ਇਹ ਜੋ ਯੂਕਰੇਨ ਵਾਰ ਦੀ ਐਫਰਟ ਹੈ ਲਾਰਜਲੀ ਇਟ ਹੈਜ਼ ਗਾਰਨਰਡ ਸਪੋਰਟ ਫਰਮ ਦ ਵੈਸਟ ਐਂਡ ਲਾਰਜਲੀ ਲੋਕਾਂ ਨੇ ਇਸ ਚੀਜ਼ ਨੂੰ ਵੇਖਿਆ ਕਿ ਇਹ ਇੱਕ ਪ੍ਰੋਕਸੀ ਵਾਰ ਵੀ ਹੋ ਸਕਦੀ ਹੈ ਬਿਟਵੀਨ ਰਸ਼ੀਆ ਵਰਸਸ ਦ ਵੈਸਟ ਐਂਡ ਯੂਕਰੇਨ ਇਜ਼ ਜਸਟ ਦ ਬੈਟਲ ਗਰਾਊਂਡ। ਬਟ ਅੱਜ ਦੀ ਅਨਾਊਂਸਮੈਂਟ ਨੂੰ ਲੈ ਕੇ ਜਸੀ ਜੀ ਖਾਸ ਕਰਕੇ ਜੋ ਇਹ ਟੈਂਕਸ the announcement hui hai, do you feel that some of this support is justified ya ਇਹਦੇ ਉੱਤੇ ਕੁਝ ਪਾਬੰਦੀਆਂ ਕੁਝ accountability ਲੱਗਣੀਆਂ ਚਾਹੀਦੀਆਂ? I mean, up until now the Biden administration has sent roughly $20 billion in assistance, 20 billion with a B dollars of American taxpayer money has been sent, and hun in tanks de naal 400 million ਹੋਰ ਉਸ bottom line ਤੇ add ਹੋਏਗਾ। What do you think about this ongoing support? Aashmeeta, I would like to start with कि हाँ 20 billion ते दे चुके ने ते 145 billion has been promised to Ukraine, to a administration that is so corrupt. Ukraine has a history of corruption. और जे तुसी अमेरिका दी पोजीशन इस वेले देखो, what we have done in Afghanistan, a blunder of 20 years and spoiling our money there with 20 billion there's infrastructure, with tanks, Humvees, Apache helicopters, pata nahi ki utthe assi chhad aaye hain. And the way we left Afghanistan has left a very big topic of debate in the world, that can America be trusted in these wars? Can America be trusted for its help? They bring in their money and they just leave whenever they want. The Afghanistan the withdrawal to baad jehda us to pehla jehda sade Bush Obama term which jehda Syria de naal conflict hoye si ਉੱਥੇ ਜੋ ਅਮਰੀਕਾ ਦੇ ਰੋਲਸ ਰਹੇ ਨੇ, ਉਸ ਤੋਂ ਬਾਅਦ ਅਮਰੀਕਾ ਵਿੱਚ ਇੰਟਰਨੈਸ਼ਨਲ ਲੈਵਲ ਤੇ ਉਹ ਸੁਪਰ ਪਾਵਰ ਦੀ ਜਿਹੜੀ ਇਹਨਾਂ ਕੋਲ ਇੱਕ ਤਾਕਤ ਸੀ ਪੀਸ ਲਿਆਉਣ ਦੀ ਜਾਂ ਕਿਧਰੇ ਕੋਈ ਗੱਲ ਰੱਖਣ ਦੀ, ਉਹ ਕਾਫੀ ਹੱਦ ਤੱਕ ਡਿੱਗ ਪਈ ਹੈ। ਔਰ ਜੇ ਅਸੀਂ ਵੇਖੀਏ ਤੇ ਇੰਨੀ ਵੱਡੀ ਤਾਦਾਦ ਵਿੱਚ ਪੈਸਾ ਇੱਕ ਫੋਰਨ ਵਾਰ ਵਿੱਚ ਦੇਣਾ ਜਿੱਥੇ ਕਿ ਅਮਰੀਕਾ ਦਾ ਕੋਈ ਇਸ ਵੇਲੇ ਲੈਣਾ ਦੇਣਾ ਨਹੀਂ, ਹੋਲ ਯੂਰਪ ਇਜ਼ देयर, they need to pitch in and they need to bring their money in. And especially we pledging $145 billion and giving $20 billion already and then $400 million worth of tanks, when ਸਾਡਾ ਆਪਣਾ ਇੰਫਰਾਸਟ੍ਰਕਚਰ ਇੱਥੇ ਅਮਰੀਕਾ ਵਿੱਚ, ਸਾਡੇ ਆਪਣੇ ਲੋਕਾਂ ਨੂੰ ਇਸ ਵੇਲੇ ਬੜੀ ਲੋੜ ਹੈ। ਸਾਡੀਆਂ ਕੋਈ ਨਵੇਂ ਪੁਲ ਨਹੀਂ ਬਣੇ, ਕੋਈ ਹਾਈਵੇਜ਼ ਨਹੀਂ ਬਣੀਆਂ, ਸਾਡਾ ਹੈਲਥ ਕੇਅਰ ਸਿਸਟਮ ਜਿਹੜਾ ਹੈ ਉਹ ਇਸ ਵੇਲੇ ਬਿਲਕੁਲ ਕ੍ਰੰਬਲ ਕਰ ਰਿਹਾ ਹੈ। So rather than putting those kind of, ਅੱਜ ਸਾਡੀ ਇਮੀਗ੍ਰੇਸ਼ਨ ਦੇਖ ਲਓ ਤੁਸੀਂ, ਅੱਜ ਇੰਡੀਆ ਤੋਂ ਕਿਸੇ ਬੰਦੇ ਨੇ ਆਉਣਾ ਹੈ 100 years ਦੀ ਵੇਟ ਹੈ ਇੱਕ ਗ੍ਰੀਨ ਕਾਰਡ ਹੋਲਡਰ ਨੂੰ, ਲੋਕਾਂ ਨੂੰ ਵੀਜ਼ਾ ਲੈਣ ਵਾਸਤੇ 2-2 ਸਾਲ ਵੇਟ ਕਰਨਾ ਪੈ ਰਿਹਾ ਹੈ। So why not put all this money on immigration officers, reform our immigration system, reform our medical system, rather than wasting all this money in Ukraine and like we did it in Afghanistan. Ji, Jesse ji, I
love to get a clarification from you here, because traditionally Republican या right wing stance defense spending ਦੇ ਹੱਕ ਦੇ ਵਿੱਚ ਹੁੰਦਾ ਹੈ, hawkish ਜਿਹਨੂੰ stance ਕਿਹਾ ਜਾਂਦਾ ਹੈ, usually in ਚੀਜ਼ਾਂ ਦੀ support ਹੁੰਦੀ ਹੈ conservative wing ਵੱਲੋਂ, but ਤੁਸੀਂ ਕਹਿ ਰਹੇ ਹੋ ਕਿ in defense some may argue ਕਿ Ukraine ਦੀ ਮਦਦ ਕਰਨਾ United States ਦੀ defensive benefit ਦੇ ਵਿੱਚ ਹੈਗਾ, but you are saying that ਉਸ ਚੀਜ਼ ਤੋਂ budget ਹਟਾ ਕੇ domestic programs ਵੱਲ ਲਿਆਉਣਾ ਚਾਹੀਦਾ ਹੈ? ਬਿਲਕੁਲ, ਔਰ ਡੋਮੈਸਟਿਕ ਪ੍ਰੋਗਰਾਮਸ ਵਿੱਚ ਸਾਡੀ ਆਪਣੀ ਅਮਰੀਕਨ ਮਿਲਟਰੀ ਵੀ ਹੈ। ਤੁਸੀਂ CIS ਦੀ ਰਿਪੋਰਟ ਵੇਖੋ ਜਿਹੜੀ ਕਿ ਪਿਛਲੇ ਹਫਤੇ ਹੀ ਆਈ ਹੈ, ਉਹਨਾਂ ਨੇ ਲਿਖਿਆ ਕਿ ਟੁਡੇ ਅਮਰੀਕਾ ਇਜ਼ ਨਾਟ ਇਨ ਅ ਪੋਜੀਸ਼ਨ ਟੂ ਫਾਈਟ ਅ ਵਾਰ ਅਗੇਂਸਟ ਚਾਈਨਾ। ਸਾਡੀ ਮਿਲਟਰੀ ਇੰਨੀ ਕਮਜ਼ੋਰ ਹੋ ਚੁੱਕੀ ਹੈ, ਸਾਡਾ ਮਿਲਟਰੀ ਇਨਫਰਾਸਟ੍ਰਕਚਰ ਵੀ ਇੰਨਾ ਕਮਜ਼ੋਰ ਹੋ ਚੁੱਕਿਆ ਹੈ ਕਿ ਅਸੀਂ ਅੱਜ ਚਾਈਨਾ ਦੇ ਨਾਲ ਵਾਰ ਨਹੀਂ ਲੜ ਸਕਦੇ। तो पहला ਅਸੀਂ ਆਪਣੀ ਮਿਲਟਰੀ ਸਟਰੋਂਗ ਕਰੀਏ, ਪਹਿਲਾਂ ਆਪ ਆਪਣੇ ਆਪ ਤੇ ਪੈਸਾ ਲਾਈਏ, ਨਾ ਕਿ ਇੱਕ ਕਰਪਟ ਕੰਟਰੀ ਯੂਕਰੇਨ ਵਿੱਚ ਜਾ ਕੇ ਅਸੀਂ ਇਹਨੂੰ ਡਿਪਲੋਮੈਟਿਕਲੀ ਅਸੀਂ ਕਰੀਏ, ਹੋਰ ਕੰਟਰੀਜ਼ ਨੂੰ ਲੀਡ ਲੈਣ ਦਈਏ ਟੂ ਬ੍ਰਿੰਗ ਪੀਸ ਓਵਰ देयर। ਯੂਰਪ ਇਜ਼ ਸਿਟਿੰਗ देयर। ਜਰਮਨੀ ਨੇ ਇੱਕ ਥੋੜੇ ਜਿਹੇ ਇੱਕ ਸਿੰਬੋਲਿਕ ਲੈਪਰਡ ਉਹਨਾਂ ਨੇ ਟੈਂਕਸ ਦਿੱਤੇ ਨੇ, ਉਹ ਵੀ ਪੋਲੈਂਡ ਦੇ ਰਿਹਾ ਹੈ। And the whole of Europe is still buying gas from Putin, still supporting Russia. ਅਸੀਂ ਉਹਨਾਂ ਨੂੰ ਬਜਾਏ ਅੱਗੇ ਕਰਨ ਦੇ ਅਸੀਂ ਆਪ ਇੱਥੋਂ I think this is a very, very flawed policy of this administration. I mean, Jesse ji, once again, it's so interesting that ਤੁਸੀਂ Europe ਦਾ ਇੱਥੇ ਜ਼ਿਕਰ ਕਰ ਰਹੇ ਹੋ, because this is something ਜੋ ongoing ਇਹਦੀ ਰਿਪੋਰਟਿੰਗ recent ਦਿਨਾਂ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ ਕਿ ਕਿਸ ਤਰ੍ਹਾਂ ਯੂਰਪ ਇਹ ਮਹਿਸੂਸ ਕਰ ਰਿਹਾ ਹੈ ਕਿ ਅਗਰ ਯੂਨਾਈਟਿਡ ਸਟੇਟਸ ਦੇ ਵਿੱਚ ਪੁੱਲ ਬੈਕ ਜਾਂ ਡਾਇਲ ਡਾਊਨ ਹੁੰਦੀ ਹੈ ਜੋ ਇਹ ਸਪੋਰਟ ongoing ਹੈਗੀ ਇਸ ਵੇਲੇ, ਤੇ ਯੂਰਪ ਦਾ ਕੀ ਬਣੂਗਾ? They have the most to lose, and perhaps ਇਸ ਕਰਕੇ ਜਰਮਨੀ ਵੱਲੋਂ ਇਹ escalation ਵੇਖੀ ਗਈ, but even then they said they wanted to make sure, Chancellor Olaf Scholz said that he wanted to make sure ਕਿ US ਵੱਲੋਂ same commitment ਕੀਤੀ ਜਾਏ before they do it, because they fear Russian retribution, ਕਿ ਰਸ਼ੀਆ ਸਾਡੇ ਨਾਲ ਗੁੱਸਾ ਨਾ ਹੋ ਜਾਏ। They are still so closely linked, but Jesse ji, we were talking a little bit about the United States' power in the world. Do you feel that agar United States ਇਹੋ ਜਿਹੀ conflict, which is arguably the largest and potentially global order ਨੂੰ, global peace ਨੂੰ ਸਭ ਤੋਂ ਜ਼ਿਆਦਾ ਖਤਰਾ ਦੇਣ ਵਾਲੀ conflict, ਇਹਦੇ ਵਿੱਚ ਅਗਰ United States like leadership ਦਾ ਰੋਲ ਨਾ ਰਿਹਾ, we will still be able to say we're a superpower? I mean, if we let Germany or other European Western nations take charge, ਉਹਦੇ ਵਿੱਚ ਸਾਡੀ ਕੋਈ ਜਗ੍ਹਾ diminish ਤਾਂ ਨਹੀਂ ਹੁੰਦੀ? What do you think about that? Aashmeeta ji, I don't want to break anybody's bubble, but America has taken a very far back seat at the world stage now. To see, if you remember, how we were treated during Syria the conflict, which ਜਦੋਂ ਰੈਡ ਲਾਈਨਸ ਡਰਾ ਕੀਤੀ ਗਈ ਸੀ ਸੈਂਡ ਵਿੱਚ, ਪ੍ਰੈਜ਼ੀਡੈਂਟ ਓਬਾਮਾ ਨੇ ਔਰ ਅਸਾਦ ਨੇ ਔਰ ਪੁਤਿਨ ਨੇ ਉਸ ਵੇਲੇ ਵੀ ਉਹ ਰੈਡ ਲਾਈਨ ਦੇ ਕ੍ਰਾਸ ਜਾ ਕੇ ਸਾਰਾ ਕੁਝ ਕੀਤਾ ਸੀ, ਅਮਰੀਕਾ didn't do anything. The way we left Afghanistan after 20 years, how Taliban is mocking us today, they're back in power. The way we let Russia come into Ukraine first, ਪਹਿਲੇ ਤੇ ਅਸੀਂ ਪੂਰੇ ਯੂਰਪ ਨੂੰ oil ਦੀ supply ਕਰ ਰਹੇ ਸੀ, ਪੂਰਾ ਯੂਰਪ was dependent on America. We were supplying them like 50 to 60% of oil supply to Europe was coming from America. But ਜਿਵੇਂ ਹੀ American administration ਨੇ pipeline ਬੰਦ ਕੀਤੀ and we stopped producing our oil, Europe had to go back to Russia, to Putin and Russia, and start buying their oil from there. That ਉਹਦੇ ਨਾਲ Putin ਬਹੁਤ strengthen ਹੋਇਆ। ਜਦੋਂ ਅਸੀਂ ਅਫਗਾਨਿਸਤਾਨ ਤੋਂ ਬਾਹਰ ਨਿਕਲੇ, ਉਹਨੇ ਕਿਹਾ they are very weak, America is weak, and ਉਹਨੇ ਜੋ ਕਰਨਾ ਸੀ ਉਹਨੇ ਕੀਤਾ, and we were very reluctant in the beginning, and also we are fighting this war with tied hands. ਅਸੀਂ monetary ਉਹਨਾਂ ਨੂੰ supply ਕਰ ਰਹੇ ਹਾਂ, but the key players ਜਿਹੜੇ ਹੁਣ ਆ ਗਏ ਨੇ, believe it or not, India is playing a very key part in this whole process. ਜੇ ਤੁਹਾਨੂੰ ਅਸੀਂ ਧਿਆਨ ਨਾਲ ਤੁਸੀਂ ਦਿਓ, ਜਦੋਂ ਜ਼ੈਲੈਂਸਕੀ ਪ੍ਰੈਜ਼ੀਡੈਂਟ ਬਾਈਡਨ ਨੂੰ ਮਿਲਣ ਆਇਆ ਸੀ ਅਮਰੀਕਾ ਵਿੱਚ 2 months ago, he went back and the first call he made was to Prime Minister Modi of India. And even America the CIA the director ne kiya hai ki which ਜਦੋਂ Putin was talking about nuclear attack on Ukraine, India called and convinced Putin to not take that route.
So countries like India are emerging as new power brokers. They are buying oil straight ਹੁਣ ਪੁਤਿਨ ਤੋਂ ਸਿੱਧਾ ਇੰਡੀਆ ਤੇਲ ਖਰੀਦ ਰਹੇ. They ignored America ਦੀ ਜਿਹੜਾ ਸੈਂਕਸ਼ਨ ਲੱਗੇ ਸੀ. The sanctions are useless. ਤੁਹਾਨੂੰ ਇੱਕ ਹੋਰ ਵੀ ਰਿਪੋਰਟ ਪਤਾ ਹੋਣੀ ਕਿ ਹੁਣ ਅਮਰੀਕਾ ਹੀ ਹੁਣ ਇੰਡੀਆ ਤੋਂ ਤੇਲ ਖਰੀਦ ਰਿਹਾ ਜਿਹੜਾ ਇੰਡੀਆ ਰਸ਼ੀਆ ਤੋਂ ਖਰੀਦ ਰਿਹਾ. ਤੇ ਇਹ ਇੱਕ ਪਾਸੇ ਤੁਸੀਂ ਸੈਂਕਸ਼ਨ ਲਾਉਂਦੇ ਹੋ, ਫਿਰ ਉਹੀ ਸੈਂਕਸ਼ਨ ਨੂੰ ਯੂ ਆਰ ਡਾਇਲੂਟਿੰਗ ਇਟ, ਔਨ ਟਾਪ ਆਫ ਦੈਟ ਟੈਕਸ ਪੇਅਰਸ ਦਾ $145 ਬਿਲੀਅਨ ਤੁਸੀਂ ਵੇਸਟ ਕਰ ਰਹੇ ਹੋ, ਜਿਵੇਂ ਟ੍ਰਿਲੀਅਨ ਅਸੀਂ ਅਫਗਾਨਿਸਤਾਨ ਚ ਕਰਕੇ ਆਏ ਹਾਂ. I think public support is going to go against it, and pretty soon the election year is coming here in America, and this will be scrutinized very heavily. I'm glad you mentioned public support, because that's exactly just direction ਦੇ ਵਿੱਚ ਮੈਂ conversation ਨੂੰ ਲੈ ਕੇ ਜਾਣਾ ਚਾਹੁੰਦੀ ਹਾਂ, ਖਾਸ ਕਰਕੇ on the Republican wing, on the Republican voter base, as well as the leadership within the party. ਇਹਨਾਂ ਦੇ ਵਿੱਚ ਕਿਸ ਤਰ੍ਹਾਂ ਇਸ ongoing conflict ਨੂੰ ਲੈ ਕੇ support ਜਾਂ ਨਾ support ਦੀ conversations ਹੋ ਰਹੀਆਂ, ਇਹਨਾਂ ਦੇ ਬਾਰੇ ਥੋੜੀ ਜੀ ਗੱਲ ਕਰਾਂਗੇ. ਇੱਥੇ ਇੱਕ ਬ੍ਰੇਕ ਲੈਣ ਦਾ ਸਮਾਂ ਆ ਗਿਆ ਹੈ. ਜਸਦੀਪ ਸਿੰਘ ਜੈਸੀ ਜੀ, don't go anywhere. Viewers, ਤੁਸੀਂ ਵੀ ਸਾਡੇ ਨਾਲ ਇਸ ਤਰ੍ਹਾਂ ਜੁੜੇ ਰਹੋ. Republican ਪਾਰਟੀ ਦੇ ਵਿੱਚ ਇੰਟਰਨਲੀ ਕੀ ਕੁਝ ਕਨਵਰਸੇਸ਼ਨਸ, ਕੀ ਮਾਈਂਡਸੈਟ ਰੱਖਿਆ ਜਾ ਰਿਹਾ ਇਸ ਆਨਗੋਇੰਗ ਕਨਫਲਿਕਟ ਨੂੰ, ਉਹਦੀ ਗੱਲ ਹੋਏਗੀ ਬ੍ਰੇਕ ਤੋਂ ਉਸ ਪਾਰ. ਬ੍ਰੇਕ ਤੋਂ ਬਾਅਦ ਮੁੜ ਹਾਜ਼ਰ ਹੋਇਆ. ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ. ਯੂਕਰੇਨ ਨੂੰ ਮਿਲੀਟਰੀ ਸਪੋਰਟ ਦੇਣ ਲਈ ਯੂਨਾਈਟਿਡ ਸਟੇਟਸ ਵੱਲੋਂ ਅੱਜ ਅਨਾਉਂਸ ਕੀਤਾ ਗਿਆ 31 ਏਬਰਮ ਟੈਂਕਸ, ਜੋ ਕਿ ਇੱਕ ਬਹੁਤ ਹੀ ਤੁਸੀਂ ਕਹਿ ਲਓ ਐਡਵਾਂਸਡ ਟੈਕਨੋਲੋਜੀ ਅਤੇ ਮਿਲੀਟਰੀ ਵੈਪਨ ਹੈਗਾ ਜੋ ਯੂਨਾਈਟਿਡ ਸਟੇਟਸ ਸਪਲਾਈ ਕਰੂਗਾ ਯੂਕਰੇਨ ਨੂੰ. ਦਿਸ ਅਨਾਊਂਸਮੈਂਟ ਕਮਸ ਐਟ ਦ ਹੀਲਸ ਆਫ ਜਰਮਨੀ ਸਿਮਿਲਰ ਅਨਾਊਂਸਮੈਂਟ. ਉਹਨਾਂ ਦੇ ਵੱਲੋਂ ਵੀ ਟੈਂਕਸ ਪ੍ਰੋਮਿਸ ਕੀਤੇ ਗਏ. ਅੱਜ ਸਵੇਰ ਦੀ ਹੀ ਡਿਵੈਲਪਮੈਂਟ ਇਹ ਹੈਗੀ. ਬਟ ਇਸ ਆਨਗੋਇੰਗ ਸਪੋਰਟ ਨੂੰ ਲੈ ਕੇ ਕੁਝ ਵਿਰੋਧ ਵੀ ਸੁਣਨ ਨੂੰ ਮਿਲ ਰਿਹਾ ਹੈ, ਖਾਸ ਕਰਕੇ ਯੂਨਾਈਟਿਡ ਸਟੇਟਸ ਦੀ ਰਿਪਬਲਿਕਨ ਵਿੰਗ ਦੇ ਵਿੱਚ, ਭਾਵੇਂ ਉਹ ਵੋਟਰਸ ਹੋਣ ਜਾਂ ਇਲੈਕਟਿਡ ਅਫੀਸ਼ੀਅਲਸ ਹੋਣ ਜਾਂ ਲੀਡਰਸ਼ਿਪ ਹੋਏ. ਇਸ ਆਨਗੋਇੰਗ ਜੋ ਤੁਸੀਂ ਕਹਿ ਲਓ ਇੱਕ ਕਿਸਮ ਦੀ ਬਲੈਂਕ ਚੈੱਕ ਸਪੋਰਟ ਜੋ ਕਿ ਯੂਕਰੇਨ ਨੂੰ ਦਿੱਤੀ ਜਾ ਰਹੀ ਹੈ, ਇਹਦੇ ਬਾਰੇ ਕਾਫੀ ਸਵਾਲ ਉੱਠ ਰਹੇ ਹੈ. ਤੇ ਇਲੈਕਸ਼ਨ ਜਿੱਥੇ ਹੁਣ ਦੂਰ ਨਹੀਂ ਹੈਗਾ, ਵੋਟਰਸ ਕਿਸ ਤਰ੍ਹਾਂ ਇਸ ਮੁੱਦੇ ਉੱਤੇ ਆਪ ਦੀ ਵੋਟ ਪਾਉਣਗੇ, ਇਹਦੇ ਬਾਰੇ ਥੋੜ੍ਹੇ ਜਿਹੇ ਵਿਚਾਰ ਸਾਡੇ ਨਾਲ ਸਾਂਝੇ ਕਰਨ ਲਈ ਜੁੜੇ ਹਨ ਵਾਸ਼ਿੰਗਟਨ DC ਤੋਂ ਜਸਦੀਪ ਸਿੰਘ ਜੈਸੀ ਜੀ. ਵੈਲਕਮ ਬੈਕ ਜਸਦੀਪ ਜੀ, always good to have you on the program. You're so close to the capital, not only physically but also ਤੁਹਾਡੀ conversations lawmakers ਦੇ ਨਾਲ ਲਗਾਤਾਰ ਹੁੰਦੀਆਂ ਰਹਿੰਦੀਆਂ, ਜੋ ਕਿ ਰਿਪਬਲਿਕਨ ਪਾਰਟੀ, ਦੋਨੋਂ ਪਾਰਟੀਜ਼ ਬਟ ਖਾਸ ਕਰਕੇ ਰਿਪਬਲਿਕਨ ਪਾਰਟੀ ਦੇ ਹਾਇਰ ਲੈਵਲਸ ਤੇ ਬੈਠੇ ਹੋਏ ਹੈ, ਵੱਡੇ ਅਹੁਦਿਆਂ ਤੇ ਬੈਠੇ ਹੋਏ ਹੈ. ਸੋ ਆਮ ਗਲੈਡ ਕਿ ਤੁਸੀਂ ਥੋੜ੍ਹੀ ਜਿਹੀ ਗੱਲ ਸਾਡੇ ਨਾਲ ਵੀ ਸਾਂਝੀ ਕਰ ਸਕਦੇ ਹੋ ਉਸ ਮਾਈਂਡ ਸੈਟ ਬਾਰੇ ਜੋ ਕਿ ਇਸ ਵੇਲੇ ਰਿਪਬਲਿਕਨ ਪਾਰਟੀ ਦੇ ਵਿੱਚ ਡਿਵੈਲਪ ਹੋ ਰਿਹਾ ਹੈ ਇਸ ਔਨ ਗੋਇੰਗ ਕੌਨਫਲਿਕਟ ਨੂੰ ਲੈ ਕੇ. You know, we're talking about some big numbers here. ਸਿਰਫ ਸਾਲ ਹੋਇਆ ਹੈ ਇਸ ਵਾਰ ਨੂੰ, but you can tell ਲੋਕੀ ਥੋੜਾ ਜਿਹਾ ਥੱਕ ਚੁੱਕੇ, ਅੱਕ ਚੁੱਕੇ ਹੈ. ਅਤੇ ਰਿਪਬਲਿਕਨ ਸਾਈਡ ਜੋ ਕਿ normally is fiscally conservative, ਬਹੁਤ ਵੱਡੇ ਕੁਐਸਚਨਸ ਉੱਠ ਰਹੇ ਹੈ ਇਸ ongoing support ਨੂੰ ਲੈ ਕੇ. ਜਸਦੀਪ ਜੀ, what do you think, you know, is some kind of ਆਉਣ ਵਾਲੇ ਸਮੇਂ ਦੇ ਵਿੱਚ what immediate actions can we expect from Republican leadership, ਭਾਵੇਂ ਉਹ ਕੈਵਿਨ ਮਕਾਰਥੀ ਹੋਵੇ ਜਾਂ ਜੋ ਵੱਖ-ਵੱਖ ਕਮੇਟੀ ਅਸਾਈਨਮੈਂਟਸ ਹੋਈਆਂ, you know, is there anything we can expect the Republicans ਜਿਨ੍ਹਾਂ ਦੇ ਕੋਲ ਇੱਕ slim majority ਹੈਗੀ ਕਾਂਗਰਸ ਦੇ ਵਿੱਚ ਇਸ ਵੇਲੇ to do differently when it comes to Ukraine in the next few weeks, months, year? Definitely, Aashmeeta. I think whether you're Republican or Democrat, you have to listen to your space. You have to listen to your people, to your voters. What are they asking for? And I think those Republican or Democrat voters, they are more interested in what's happening here. They want inflation to be brought down. They want gas at a lower level. They want paychecks, increase. They want jobs. They want all kind of, local things. Our airports, look at ਸਾਡੀਆਂ ਫਲਾਈਟਾਂ ਹੀ ਕੈਂਸਲ ਹੋ ਰਹੀਆਂ. FAA ਦੇ ਸਿਸਟਮ ਕ੍ਰੈਸ਼ ਹੋ ਗਏ ਨੇ, ਪੂਰੇ ਅਮਰੀਕਾ ਦੀ ਫਲਾਈਟਸ ਕੈਂਸਲ ਹੋ ਚੁੱਕੀਆਂ ਨੇ. ਸਾਡਾ ਇਨਫਰਾਸਟ੍ਰਕਚਰ ਜਿਹੜਾ ਹੈ ਉਹ ਬਹੁਤ ਹੀ ਇੱਕ ਇਨਫੀਰੀਅਰ ਹੋ ਚੁੱਕਿਆ ਵਰਲਡ ਦੇ ਮੁਕਾਬਲੇ ਤੇ. ਐਜੂਕੇਸ਼ਨ ਸਿਸਟਮ ਤੇ ਇੱਕ ਆਮ ਆਦਮੀ ਨੂੰ, ਇੱਕ ਆਮ ਵੋਟਰ ਨੂੰ ਜਿਹੜਾ ਹੈ ਉਹ ਆਪਣੀਆਂ ਜ਼ਰੂਰਤਾਂ ਉਹ ਵੇਖ ਰਹੇ ਨੇ. ਠੀਕ ਹੈ, ਅਸੀਂ ਅਫਗਾਨਿਸਤਾਨ ਉਸ ਵੇਲੇ ਗਏ ਸੀ ਕਿਉਂਕਿ ਸਾਡੇ ਘਰ ਆ ਕੇ ਅੱਗ ਲੱਗੀ ਸੀ. ਨਿਊਯਾਰਕ ਵਿੱਚ
इन्ना जबरदस्त साडे ऊपर अटैक होया सी कि उस वेले पीपल सिंपैथी वाज देयर बट नाउ इट्स बीन वेरी लॉन्ग टाइम people have want कि पहला साडियां जरूरतां पे पूरा होण अमेरिका ਨੂੰ ਫਿਰ ਤੋਂ ਪਹਿਲਾਂ ਸਾਡਾ ਇਨਫਰਾਸਟ੍ਰਕਚਰ ਇੰਟਰਨੈਸ਼ਨਲ ਲੈਵਲ ਦੀ ਗਲੋਰੀ ਤੇ ਆਏ ਔਰ ਇਹ ਮੈਂ ਸਮਝਦਾ ਕਿ ਰਿਪਬਲਿਕਨਸ ਵੀ ਸੁਣਨਗੇ ਔਰ ਡੈਮੋਕ੍ਰੈਟਸ ਨੂੰ ਵੀ ਸੁਣਨਾ ਚਾਹੀਦਾ ਹੈ but we don't know and there are allegations that the current administration with Hunter Biden's old relationship with Ukraine, what is the interest of supporting Ukraine? इतना क्यों इस Biden administration support कर रही है? कोई Hunter Biden दे कोई पुराने links ने उठे. So all these things will come out in the context. It's going to be a very exciting year because to 2024 we are heading towards election. और ये सारियां चीज़ां moving forward is not going to be easy with the Republicans now controlling the Congress के Ukraine will get a free check जिਵੇਂ this current administration has been giving. जैसी जी, you know, another big story जो कि खास करके रिपब्लिकन कांग्रेस ਨੂੰ ਲੈ ਕੇ ਪਿਛਲੇ ਕੁਝ ਹਫ਼ਤਿਆਂ ਤੋਂ ਅਸੀਂ ਫੋਲੋ ਕਰ ਰਹੇ ਹਾਂ ਵਿਊਅਰਸ ਦੇ ਨਾਲ ਵੀ ਅਸੀਂ ਪ੍ਰੋਗਰਾਮਿੰਗ ਇਹਦੇ ਅਰਾਊਂਡ ਪੇਸ਼ ਕੀਤੀ ਹੈ is the discord in the house, right, to elect the leader McCarthy ਕਿੰਨੇ ਵਾਰੀ ਵੋਟ 15 ਵਾਰੀ ਵੋਟ ਪਾਣੀ ਪਈ so people are concerned on both sides ਕਿ ਇਹ ਸਾਨੂੰ ਇੱਕ ਅੰਦਾਜ਼ਾ ਦਿੰਦਾ ਹੈ ਕਿ ਰਿਪਬਲਿਕਨ ਪਾਰਟੀ ਦੇ ਵਿੱਚ ਵਿਊ ਪੁਆਇੰਟਸ ਕਿੰਨੇ ਇੱਕ ਦੂਜੇ ਤੋਂ ਦੂਰ ਹੈਗੇ ਕੁਝ ਇਸ਼ੂਜ਼ ਤੇ ਹਾਊ ਡੂ ਯੂ ਫੀਲ ਖਾਸ ਕਰਕੇ ਸਪੀਕਰ ਮੈਕਾਰਥੀ ਦੇ ਉੱਤੇ ਕਿਸ ਤਰ੍ਹਾਂ ਦੀ ਜ਼ਿੰਮੇਵਾਰੀ ਹੈਗੀ how do you feel he brings together the various factions of the new Republican Party ਜਿਹਦੇ ਵਿੱਚ former President Trump ਦੇ ਨਾਲ ਜੁੜੇ ਹੋਏ ਵੀ Republicans ਹਨ ਉਹਨਾਂ ਤੋਂ ਦੂਰ ਹਟ ਕੇ ਜੋ Republicans ਆਪ ਦੀ ਆਪਣੀ ਜਗ੍ਹਾ ਬਣਾਉਣ ਦੀ ਕੋਸ਼ਿਸ਼ ਕਰੇ like Ron DeSantis ਉਹ ਵੀ ਹਨ how does someone like Kevin McCarthy bring all of these different viewpoints together ਖਾਸ ਕਰਕੇ ਜਦੋਂ ਯੂਕਰੇਨ ਦੀ ਗੱਲ ਆਉਂਦੀ ਹੈ do you feel that Republican Party ਦੇ ਵਿੱਚ ਇਸ ਮੁੱਦੇ ਉੱਤੇ ਯੂਨਿਟੀ ਅਸੀਂ ਐਕਸਪੈਕਟ ਕਰ ਸਕਦੇ ਹਾਂ ਬਿਲਕੁਲ ਅਸ਼ਮਿਤਾ and that's the beauty of the Republican Party ਜਿਹੜਾ 15 ਵਾਰੀ ਅਸੀਂ ਵੋਟ ਦੇਖੀ ਸੀ ਸਪੀਕਰ ਦੀ that was democracy playing out ਸਾਡੀ ਅੱਖਾਂ ਦੇ ਸਾਹਮਣੇ that's how democracy should work and until they ਜਦ ਤੱਕ ਉਹਨਾਂ ਨੇ ਆਪਣੀ differences ਨਹੀਂ resolve ਕਰ ਲਏ and once they resolved everything Kevin McCarthy was ਉਹ speaker ਬਣ ਗਏ ਹਾਊਸ ਦੇ ਪਰ ਇਹ ਅਸੀਂ ਡਿਵਾਈਡ ਡੈਮੋਕ੍ਰੈਟਿਕ ਪਾਰਟੀ ਵਿੱਚ ਵੀ ਵੇਖਿਆ ਸੀ ਜਦੋਂ Ocasio-Cortez ਤੇ ਇਲਾਨਾ ਉਮਰ ਰਸ਼ੀਦਾ ਤਾਲਿਬ all this progressive group the squad ਇਹ ਵੀ they had their agenda ਤੇ ਇਹ ਹਰ ਪਾਰਟੀ ਵਿੱਚ ਹੁੰਦਾ but Republicans ਵਿੱਚ ਥੋੜਾ ਜਿਹਾ ਜ਼ਿਆਦਾ ਹੈ but I don't think this will be a issue when it comes the party as a whole and the agendas. I think they have come together. They've already come together और आगे ये मिल के रिपब्लिकन पार्टी है ये बिल्कुल सही काम करेगी Ji, certainly interesting to hear the vote of confidence because usually ਇਸ ਮੁੱਦੇ ਨੂੰ ਲੈ ਕੇ ਖਾਸ ਕਰਕੇ ਜੋ ਕਾਂਗਰਸ ਦੇ ਵਿੱਚ ਇਹ swearing in ਦਾ ਸਾਰਾ debacle ਸੀਗਾ we seldom hear it described as democracy at its best but essentially that is what it was ਕਿ ਕੋਈ ਵੀ ਆਪਣੇ ਉੱਦਾਂ ਹੀ ਮਨਮਰਜ਼ੀ ਦੇ ਨਾਲ ਨਹੀਂ ਲੀਡਰ ਬਣ ਸਕਦਾ you have to get everyone's consensus at least everyone in your party. I guess, Jesse ji, in closing, what kind of accountability ਤੁਹਾਡੇ perspective ਤੁਹਾਡੇ opinion ਦੇ ਵਿੱਚ ਕਿਸ ਤਰ੍ਹਾਂ ਦੀ accountability United States ਨੂੰ impose ਕਰਨੀ ਚਾਹੀਦੀ ਹੈ ਜ਼ੈਲੈਂਸਕੀ ਅਤੇ ਉਹਦੇ administration ਉੱਤੇ ਤਾਂ ਕਿ ਜੋ ਅਗਰ ਸਾਡੀ support continued ਜਾ ਵੀ ਰਹੀ ਹੈ ਉਹ ਗਲਤ ਪਾਸੇ ਨਾ use ਹੋਏ Unfortunately, Aashmeeta, you are so right कि ऐसी कोई accountability कदी रखी नहीं. Starting from Afghanistan, ਇੱਥੇ ਤੁਹਾਨੂੰ CIA ਦੀ ਹੁਣ ਜਿਹੜੀ classified documents declassify ਹੋਏ ਨੇ ਪਿੱਛੇ. It's on record ਕਿ trillions of dollar cash ਜਿਹੜੇ ਨੇ ਉਹ ਪਾਕਿਸਤਾਨ, ਅਫਗਾਨਿਸਤਾਨ ਚ ਭੇਜੇ ਗਏ ਸੀ. ਔਰ ਅਫਗਾਨਿਸਤਾਨ ਵਿੱਚ ਅੱਜ ਉਹਨਾਂ ਦਾ ਕੁਝ ਵੀ ਨਹੀਂ ਹੈ ਨਾ ਉੱਥੇ ਕੋਈ ਹਸਪਤਾਲ ਬਣਿਆ ਨਾ ਉੱਥੇ ਕੋਈ ਪੁਲ ਬਣੇ ਨਾ ਸਕੂਲ ਬਣੇ. ਉਹ ਪੈਸਾ ਸਾਰਾ ਜਾਂ ਤੇ ਪਾਕਿਸਤਾਨ ਲੈ ਗਿਆ या contractors lag it or that was a hard earned taxpayers money of America और ਉਹੀ ਦੀ ਗਲਤੀ ਅਸੀਂ ਦੁਬਾਰਾ ਜਿਹੜੀਆਂ ਉਹ ਹੁਣ ਯੂਕਰੇਨ ਵਿੱਚ ਕਰਨ ਲੱਗੇ ਉਹ ਵੀ ਯੂਕਰੇਨ ਵਿੱਚ ਹੁਣ ਉਸ ਤਰ੍ਹਾਂ ਹੀ ਹੁਣ ਪੈਸਾ ਜਾ ਰਿਹਾ ਹੈ with no accountability
So I think there should be oversight committees away from the Defense Department, from the House committees or Senate committees. They should be the ones who should be making sure that all these funds that are going are, first of all, do them for humanitarian causes, for people who are suffering. ਜਿਹੜੇ ਆਮ ਜਿਹੜੇ ਲੋਕ ਨੇ ਜਿਨ੍ਹਾਂ ਕੋਲ ਖਾਣ ਵਾਸਤੇ ਨਹੀਂ ਹੈ ਜਾਂ ਕੱਪੜੇ ਨਹੀਂ ਨੇ ਜਾਂ ਉਹਨਾਂ ਨੂੰ ਹੋਰ ਜਿਹੜੀ humanitarian needs ਨੇ, we should supply those, but do not, and all this money should be distributed through reputed organizations such as Red Cross or Sadi Khalsa Aid, organizations like that who go in and help, not given directly to these corrupt governments, and then no accountability for that. Certainly some good suggestions here, reputable sources, and is ਵੇਲੇ जो humanitarian crisis unfold हो रही है शायद ਉਹਦੇ ਉੱਤੇ ਥੋੜਾ ਜਿਹਾ ਜ਼ਿਆਦਾ focus ਹੋਣਾ ਚਾਹੀਦਾ ਹੈ। ਜਸਦੀਪ ਸਿੰਘ ਜੱਸੀ ਜੀ, always a pleasure to have you on the program. Thank you। ਦੂਜਾ ਸਾਈਡ ਦਾ ਪਰਸਪੈਕਟਿਵ ਸਾਡੇ ਨਾਲ ਸ਼ੇਅਰ ਕਰਨ ਲਈ ਖਾਸ ਕਰਕੇ ਇਸ ਬਹੁਤ ਹੀ ਅਹਿਮ ਮੁੱਦੇ ਦੇ ਵਿੱਚ appreciate your time as always। Have a good rest of your evening। ਸਤਿ ਸ੍ਰੀ ਅਕਾਲ। once again ਇਸ ਸਟੋਰੀ ਦੇ ਵਿੱਚ ਵੱਖ-ਵੱਖ ਡਿਵੈਲਪਮੈਂਟਸ ਹਨ। ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ। ਬ੍ਰੇਕ ਤੋਂ ਬਾਅਦ ਕੁਝ ਹੋਰ ਡਿਵੈਲਪਮੈਂਟਸ ਇਸ ਮੁੱਦੇ ਨੂੰ ਲੈ ਕੇ। ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਸਾਰਿਆਂ ਨੂੰ ਸਵਾਗਤ ਕਰਦੇ ਹਾਂ। ਅੱਜ ਅਸੀਂ ਯੂਕਰੇਨ ਦੀ ਔਨਗੋਇੰਗ ਕੌਨਫਲਿਕਟ ਜੋ ਕਿ ਆਲਮੋਸਟ ਸਾਲ ਹੋ ਗਿਆ ਹੈ, ਸ਼ੁਰੂ ਹੋਈ ਸੀ ਜਦੋਂ ਰਸ਼ੀਆ ਨੇ ਇਨਵੇਡ ਕੀਤਾ ਯੂਕਰੇਨ ਨੂੰ। ਅੱਜ ਅਸੀਂ ਜਦੋਂ ਸਪੋਰਟ ਦੀ ਗੱਲ ਕਰਦੇ ਹਾਂ, ਆਫ ਕੋਰਸ ਪੋਲੀਟੀਕਲ ਸਾਈਡ ਤੋਂ ਮਿਲਟਰੀ ਜਾਂ ਮੋਨੀਟਰੀ ਫਾਈਨੈਂਸ਼ੀਅਲ ਏਡ ਦੀ ਗੱਲ ਉੱਠਦੀ ਹੈ। ਐਂਡ ਆਫ ਕੋਰਸ ਇਹਦੇ ਵਿੱਚ ਜਦੋਂ ਪੋਲੀਟਿਕਸ ਵੜ ਜਾਂਦੇ ਹੈ, ਰਿਪਬਲਿਕਨ ਵਰਸਸ ਡੈਮੋਕ੍ਰੈਟ, ਫਿਸਕਲੀ ਕੰਜ਼ਰਵੇਟਿਵ, ਡੋਮੈਸਟਿਕ ਵਰਸਸ ਇੰਟਰਨੈਸ਼ਨਲ ਸਪੈਂਡਿੰਗ ਦੇ ਸਵਾਲ ਉੱਠਦੇ ਹੈ। ਬਟ ਆਈ ਥਿੰਕ ਅਖੀਰ ਦੇ ਵਿੱਚ ਮੈਂ ਸਿਰਫ ਇਹੀ ਕਹਾਂਗੀ that ਜਸਦੀਪ ਜੀ ਨੇ ਜੋ ਪੁਆਇੰਟ ਰੱਖਿਆ ਹੈ ਅਬਾਊਟ ਦ ਹਿਊਮੈਨਿਟੇਰੀਅਨ ਕ੍ਰਾਈਸਿਸ, ਐਂਡ ਅਗਰ ਇੱਕ ਪਾਸੇ ਅਸੀਂ ਬੇਫਿਕਰ ਹੋ ਕੇ ਬੇਝਿਜਕ ਸਪੋਰਟ ਪਾ ਸਕਦੇ ਹਾਂ, ਉਹ ਇਸ ਕ੍ਰਾਈਸਿਸ ਦੀ ਹਿਊਮੈਨਿਟੇਰੀਅਨ ਸਾਈਡ ਦੇ ਵਿੱਚ ਪਾ ਸਕਦੇ ਹਾਂ। ਕਿੰਨੀ ਆਰਗੇਨਾਈਜੇਸ਼ਨਸ ਇਸ ਏਰੀਆ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਕੰਮ ਕਰ ਰਹੀਆਂ, ਭਾਵੇਂ ਉਹ ਵੱਡੀ ਵਾਲੀ ਹੋਣ, ਰੈੱਡ ਕ੍ਰਾਸ, ਖਾਲਸਾ ਏਡ ਐਟਸੈਟਰਾ, ਜਾਂ ਵੱਖ-ਵੱਖ ਲੋਕਲ ਗ੍ਰਾਸ ਰੂਟਸ ਆਰਗੇਨਾਈਜੇਸ਼ਨਸ ਹੋਣ। ਸਾਡੀ ਹਮੇਸ਼ਾ ਅਪੀਲ ਰਹੂਗੀ ਤੁਹਾਡੇ ਨਾਲ ਕਿ ਤੁਸੀਂ ਆਪ ਦੀ ਖੁਦ ਦੀ ਰਿਸਰਚ ਕਰਕੇ ਦਸਵੰਧ ਕੱਢੋ, ਸਪੋਰਟ ਕਰੋ ਉਹਨਾਂ ਨੂੰ ਜੋ ਕਿ ਇਨੋਸੈਂਟ ਸਿਵਿਲੀਅਨਸ ਹਨ, ਸਭ ਤੋਂ ਬੁਰੀ ਤਰ੍ਹਾਂ ਅਫੈਕਟ ਹੋਏ ਹਨ। ਇੱਕ ਫਰੀ ਮਾਡਰਨ ਮੁਲਕ ਦੇ ਵਿੱਚ ਰਹਿ ਰਹੇ ਸੀ ਅਤੇ ਹੁਣ ਉਹ ਬੇਘਰ ਅਤੇ ਬੇਬਸ ਹੋ ਚੁੱਕੇ ਹੈ। ਉਨ ਬੱਚਿਆਂ ਬਾਰੇ ਸੋਚੋ, ਉਨ ਬਜ਼ੁਰਗਾਂ ਬਾਰੇ ਸੋਚੋ ਜੋ ਇੱਕ ਪੀਸਫੁਲ ਆਰਡੀਨਰੀ ਲਾਈਫ ਜੀ ਰਹੇ ਸੀ ਅਤੇ ਹੁਣ ਉਹ ਇੱਕ ਇੰਨੀ ਵੱਡੀ ਜੰਗ ਦੇ ਵਿੱਚ ਹਿੱਸਾ ਲੈ ਰਹੇ ਹੈ। ਉਨ ਮਾਮੂਲੀ ਆਦਮੀਆਂ ਬਾਰੇ ਸੋਚੋ ਜਿਨ੍ਹਾਂ ਦੀ ਕੋਈ ਮਿਲਟਰੀ ਬੈਕਗਰਾਊਂਡ ਨਹੀਂ ਸੀਗੀ, ਜੋ ਕਿ ਅੱਜ ਆਪ ਦੇ ਕੰਟਰੀ ਨੂੰ, ਮੁਲਕ ਨੂੰ ਡਿਫੈਂਡ ਕਰਨ ਲਈ ਆਪ ਦੀ ਜਾਨਾਂ ਕੁਰਬਾਨ ਕਰ ਰਹੇ ਹਨ। ਐਂਡ ਜਿੱਥੇ ਤੱਕ ਕਰਪਸ਼ਨ ਦੀ ਗੱਲ ਆਉਂਦੀ ਹੈ, ਇਸ ਚੀਜ਼ ਨੂੰ ਲੈ ਕੇ ਕੋਈ ਦੋ ਰਾਵਾਂ ਨਹੀਂ ਕਿ ਯੂਕਰੇਨ ਦੇ ਵਿੱਚ ਕਰਪਸ਼ਨ ਇੱਕ ਬਹੁਤ ਵੱਡਾ ਮੁੱਦਾ ਪਹਿਲੇ ਤੋਂ ਸੀਗਾ। So big in fact that President Zelensky ਜਦੋਂ ਰਨ ਕੀਤੇ ਸੀ, ਉਹਨਾਂ ਦੀ ਕੈਂਪੇਨ ਦਾ ਇੱਕ ਸੈਂਟਰਲ ਫੀਚਰ ਸੀਗਾ ਕਿ ਮੈਂ ਕਰਪਸ਼ਨ ਨੂੰ ਖਤਮ ਕਰਨ ਲਈ ਰਨ ਕਰ ਰਿਹਾ। ਮੈਂ ਕਰਪਸ਼ਨ ਨੂੰ, ਅਗਰ ਮੈਂ ਜਿੱਤ ਜਾਂਦਾ, ਕਰਪਸ਼ਨ ਨੂੰ ਇਸ ਮੁਲਕ ਦੇ ਵਿੱਚ, ਇਸ ਮੁਲਕ ਦੀ ਸਰਕਾਰ ਅਤੇ ਬਿਊਰੋਕਰੇਸੀ ਤੋਂ ਖਤਮ ਕਰਾਂਗਾ। ਇਹ ਉਹਨਾਂ ਦਾ ਵਾਅਦਾ ਸੀਗਾ। ਐਂਡ ਸੋ ਫਾਰ ਯੂਕਰੇਨੀਅਨਸ ਅਤੇ ਵਰਲਡ ਲੀਡਰਸ ਇਸ ਚੀਜ਼ ਨੂੰ ਮੰਨਦੇ ਹੈ ਕਿ ਜ਼ੈਲੈਂਸਕੀ ਨੇ ਉਸ ਵਾਅਦੇ ਉੱਤੇ ਐਕਸ਼ਨ ਲਿੱਤਾ। ਅੱਜ ਵੀ ਜਦੋਂ ਇਹ ਕਰਪਸ਼ਨ ਦੀ ਨਿਊਜ਼ ਬ੍ਰੇਕ ਹੋਈ ਹੈ, ਉਹਨੇ ਐਕਸ਼ਨ ਲਿੱਤਾ। ਉਹਨੇ ਫਟਾਫਟ ਉਨ ਇੰਡੀਵਿਜੂਅਲਸ ਨੂੰ ਫਾਇਰ ਕਰਤਾ ਆਪ ਦੀ ਐਡਮਿਨਿਸਟ੍ਰੇਸ਼ਨ ਤੋਂ, ਅਤੇ ਕੁਛ ਇਹੋ ਜਿਹੇ ਮਤੇ ਪਾਸ ਕੀਤੇ, ਇਹੋ ਜਿਹੇ ਕਦਮ ਲਿੱਤੇ ਜਿਹਦੇ ਨਾਲ ਇਹੋ ਜਿਹੀ ਕਰਪਸ਼ਨ ਨਾ ਅੱਗੇ ਪਾਈ ਜਾਏ। ਜਿਸ ਤਰ੍ਹਾਂ ਤੁਹਾਨੂੰ ਦੱਸਿਆ, ਕੋਈ ਵੀ ਐਡਮਿਨਿਸਟ੍ਰੇਸ਼ਨ ਅਫੀਸ਼ੀਅਲ, ਸਰਕਾਰ ਦਾ ਟੌਪ ਲੈਵਲ ਅਫੀਸ਼ੀਅਲ ਜਾਂ ਕੋਈ ਵੀ ਇਸ ਵਾਰ ਐਫਰਟ ਦੇ ਨਾਲ ਜੁੜਿਆ ਹੋਇਆ ਇੰਡੀਵਿਜੂਅਲ ਯੂਕਰੇਨ ਨੂੰ ਛੱਡ ਕੇ ਨਹੀਂ ਜਾ ਸਕਦਾ, ਵਿਚ ਸੀਮਸ ਐਕਸਟ੍ਰੀਮ, ਬਟ ਮੇਬੀ ਦੈਟਸ ਵਾਟਸ ਨੀਡਡ ਰਾਈਟ ਨਾਓ। ਅਗਰ ਕੋਈ ਮੁਲਕ ਦੇ ਵਿੱਚ ਇੱਕ ਇੰਡੀਵਿਜੂਅਲ ਆਪ ਦੇ, ਤੁਸੀਂ ਕਹਿ ਲਓ, ਵਿਰਸੇ ਨੂੰ, ਆਪਦੀ ਹੈਰੀਟੇਜ ਨੂੰ, ਕਲਚਰ ਨੂੰ, ਆਪਦੀ ਕੰਟਰੀ ਨੂੰ ਬਚਾਉਣ ਲਈ ਆਪਦੀ ਜਾਨ ਕੁਰਬਾਨ ਕਰਨ ਨੂੰ ਤਿਆਰ ਹੈ, ਦੈਨ
ਕਿਸੇ ਵੀ ਹਾਇਰ ਅਪ ਅਫੀਸ਼ੀਅਲ ਦਾ ਮਤਲਬ ਹੀ ਨਹੀਂ ਬਣਦਾ ਕਿ ਉਹ ਵੈਕੇਸ਼ਨ ਤੇ ਜਾਏ। ਸੋ ਇਹੋ ਜਿਹਾ ਮਤਾ ਜ਼ੈਲੈਂਸਕੀ ਵੱਲੋਂ ਪਾਸ ਕਰਨਾ makes sense in these times. Desperate times call for desperate measures, and ਅਸੀਂ ਇਹ ਜ਼ਰੂਰ ਵੇਖ ਰਹੇ ਹਾਂ। At the end of the day, United States ਦਾ ਰੋਲ ਇਸ ਵਾਰ ਦੇ ਵਿੱਚ ਕਿਸ ਤਰ੍ਹਾਂ ਵੱਧਦਾ ਜਾਂ ਘਟਦਾ ਹੈ, ਇਹ ਤਾਂ ਸਿਰਫ ਟਾਈਮ ਸਾਨੂੰ ਦੱਸੂਗਾ। Certainly ਸਾਨੂੰ ਇਹ ਚੀਜ਼ ਪਤਾ ਹੈ ਕਿ ਇਹ ਜੋ ਜੰਗ ਹੈਗੀ ਇਹ ਹਲੇ ਲੰਬੇ ਸਮੇਂ ਲਈ ਚੱਲਣੀ ਹੈ। ਸ਼ੁਰੂ ਤੋਂ ਹੀ ਲੋਕਾਂ ਨੇ ਇਸ ਚੀਜ਼ ਨੂੰ, ਐਕਸਪਰਟਸ ਨੇ ਕਹਿਤਾ ਸੀ ਕਿ ਇਹ ਇੱਕ ਵਾਰ ਆਫ ਅਟ੍ਰਿਸ਼ਨ ਹੈਗੀ। ਅਟ੍ਰਿਸ਼ਨ ਮੀਨਿੰਗ ਕਿ ਦੋਨੋਂ ਸਾਈਡਸ ਇੱਕ ਦੂਜੇ ਨੂੰ ਥਕਾਉਣ ਦੀ ਕੋਸ਼ਿਸ਼ ਦੇ ਵਿੱਚ ਇਹ ਜੰਗ ਲੜ ਰਹੇ ਕਿ ਕੀ ਸਾਈਡ ਪਹਿਲੇ ਥੱਕ ਕੇ ਹਾਰ ਕੇ ਆਪਦੇ ਰਿਸੋਰਸਿਸ ਨੂੰ ਯੂਜ਼ ਕਰਕੇ ਹਾਰ ਮੰਨ ਲੂਗੀ। ਸੋ ਇਹੋ ਜਿਹੀ ਜੰਗ ਦੇ ਵਿੱਚ ਜੋ ਵੈਸਟਰਨ ਐਲਾਈਜ਼ ਹਨ, ਜਿਨ੍ਹਾਂ ਦੇ ਕੋਲ ਰਿਸੋਰਸਿਸ ਦੀ ਬਹੁਤ ਅਬੰਡੈਂਸ ਹੈ ਕੰਪੇਅਰ ਟੂ ਯੂਕਰੇਨ, ਯੈਸ ਉਹਨਾਂ ਦੀ ਜ਼ਿੰਮੇਵਾਰੀ ਜ਼ਰੂਰ ਬਣਦੀ ਹੈ ਯੂਕਰੇਨ ਦੀ ਹੈਲਪ ਕਰਨੀ, ਬਟ ਆਫ ਕੋਰਸ ਇਟ ਹੈਜ਼ ਟੂ ਬੀ ਬੈਲੈਂਸਡ ਵਿਦ ਡੋਮੈਸਟਿਕ ਪ੍ਰੋਗਰਾਮਸ। ਐਂਡ ਐਟ ਦੀ ਐਂਡ ਆਫ ਦ ਡੇ ਕੋਈ ਵੀ ਜਿੱਦਾਂ ਕਹਿੰਦੇ ਨਾ ਅੰਗਰੇਜ਼ੀ ਦੀ ਕਹਾਵਤ ਹੈਗੀ, ਦੇਰ ਇਜ਼ ਨੋ ਸੱਚ ਥਿੰਗ ਐਜ਼ ਫ੍ਰੀ ਲੰਚਸ। ਇਸ ਜੰਗ ਦੇ ਵਿੱਚ ਵੀ ਭਾਵੇਂ ਜਿੰਨੀ ਮਰਜ਼ੀ ਸਪੋਰਟ, ਫਾਈਨੈਂਸ਼ੀਅਲ ਏਡ, ਮਿਲੀਟਰੀ ਏਡ ਯੂਕਰੇਨ ਨੂੰ ਦਿੱਤੀ ਜਾ ਰਹੀ ਹੈ, ਉਹਦੀ ਕੀਮਤ ਚੁਕਾਉਣੀ ਪਊਗੀ ਯੂਕਰੇਨ ਨੂੰ ਅਤੇ ਯੂਨਾਈਟਿਡ ਸਟੇਟਸ ਦੇ ਇਲੈਕਟਿਡ ਅਫੀਸ਼ੀਅਲਸ ਨੂੰ, ਜਿਨ੍ਹਾਂ ਨੂੰ ਵੋਟਰਸ ਨੂੰ ਜਵਾਬ ਦੇਣਾ ਹੈ, ਭਾਵੇਂ ਉਹ ਇਸ ਸਾਲ ਨਹੀਂ ਅਗਲੇ ਸਾਲ ਹੋਵੇ, ਬਟ ਜਵਾਬ ਤਾਂ ਦੇਣਾ ਪਊਗਾ। ਸੋ ਕਿਸ ਤਰ੍ਹਾਂ ਇਹ ਏਡ, ਇਹ ਸਪੋਰਟ ਖਾਸ ਕਰਕੇ ਨਵੀਂ ਰਿਪਬਲਿਕਨ ਲੀਡਰਸ਼ਿਪ ਹੇਠ ਚੇਂਜ ਹੁੰਦੀ ਹੈ, ਉਹਦੀ ਜਾਣਕਾਰੀ, ਅਪਡੇਟਸ ਇਸ ਸਟੋਰੀ ਦੇ ਵਿੱਚ ਅਸੀਂ ਲਗਾਤਾਰ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ। ਅੱਜ ਦੇ ਪ੍ਰੋਗਰਾਮ ਨੂੰ ਲੈ ਕੇ ਸਾਡੇ ਲਈ ਜਾਂ ਸਾਡੇ ਗੈਸਟ ਲਈ ਕੋਈ ਕੁਐਸਚਨਸ, ਕਮੈਂਟਸ, ਕੰਸਰਨਸ ਤੁਸੀਂ ਜ਼ਰੂਰ ਸਾਨੂੰ ਲਿਖ ਸਕਦੇ ਹੋ info@justbroadcasting.com, aashmeeta@justbroadcasting.com। ਹੁਣ ਸਾਨੂੰ ਵੀ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।